पिंड गुरसर सैने वाला तहसील संगत जिला बठिंडा दा रहण वाला हाँ, जो कि मैं आपदे होश हवास नाल बयान दे रहा हाँ। यह मेरा लड़का 2007 तो बेदखल कराया हुआ है, सुखपाल सिंह जी। पहला तो मैनू मेरे घर वाले तो मैंने दोनों कुटदा मारदा रहा है जी। मैं इनू आख्या सी भी मैं आपां SSP साहब दे चल गए उत्थे आपदा जाके दुख रोजे ते उन दसीए भी सानू कुटदा मारदा किस गल तो की तकलीफ है इनू। 32 किले जमीन मैं आपदी माँ की वसीयत 2585 नू कराती सी 32 किल्या दी। तकरीबन 32 किल्या की मैं वसीयत मेरी आपदी माँ की इहदे नां करवाती सी जिहड़ी 1999 च सुरगवास हो गई मार्च च 2 मार्च नू। उसका इंतकाल उदू बाद थोड़े चिर बाद इंतकाल भी ये ना हो गया। कोई मैं वो सनेचर नहीं किया वसीयत ते जा कोई रजाबंदी ते जा कुछ नहीं किया, क्यों मैंने कुटदा मारदा तो रेंदे सी दबके ना मैं इतों जमीन करवा गया है। और यदि माँ ये पक्ष च चढ़ रही सी नाले उन्हें कुटदा सी आखने चल हो जाने को नहीं अज सुधर जू सवेरे सुधर जू एंड ते आके वो बीमार हो गई उन्हें भी नहीं सामभिया मेरी बेटी ने सामभिया उन्हें। ओ कुत्ते तेरे पापा का कड़ाओ पर गयो हूँ मैं तेन बख्शन वाला नहीं है तेन मैं दस रहा तेन ये तेरा अंत आ गया राम दी जने तेन रब दे करो कीड़े पैणगे वो कीड़े उत्थे पैणगे जिथे तेरे दवाई नहीं लगनी याद रखी तेरा पुत उस तरह मारू जिमें तू आपदी सस मारी सी तेरा जवाई तेनू उस तरह करू जिमें तेरे जवाई ने मेरी मां ना किया आपकी सस ना किया तू याद रखेंगी रब दे करे देर है अंधेर नहीं। और तेरे अर्गी जिहड़ी ने डहा पाया ना अमर छक के दिखाया लोगों नू ए तू तेरे डहे का तेनू सजा बद मिलनी है याद रखी साड़ी तीन भैन भरावां दी बददुआ वो जिहड़ी झींडाली वाली कुड़ी अमर ना ते सूबे खेड़े वाली कुड़ी नाल उहदियां बददुआवां लगणियां जिहड़ियां उहनां नू दिमागी परेशानी दिमागी पागल हो गईयां तेरे कतल पिछे तू उहनां दे जिहड़े उहनां दे घर वाले उहनां दे पति नू तू नजायज फसाया नाल हराम दीए जणियां लालच पिछे ऐ लोभणे ऐ लोभणे कुत्तिए तू घर पट्टा 30 सालां च घर दा पुट्ठा पासा करता ला ला प्यो नू उंगलां लाभ दे विच तू मां मारती मेरी मां इत्थे लियांदी सी कुट कुट के उहदा बुरा हाल करता तू जदों आउंदी सी उसे टाइम कुट्टण लग जांदी सी तू मेरे पिट पिछे जिहड़े अत्याचार कीते ना मेरी मां ते मैं भुलदा नहीं याद रखी तू ते दुश्मनी दी शुरुआत तू कीती सी एंड मैं करूंगा कुत्तिए जग याद करूंगा कि भैणा नाल किवें निभाया जांदा है। सत श्री अकाल सलाम अलैकुम नमस्कार जी मैं हाँ जसविंदर सिंह ते मेरी पुकार समूह चैनल वालों अज अं पहुंचे हैं चंडीगढ़ प्रेस क्लब जिथे कि एक दुखी परिवार एक बजुर्ग पिता अपने बेटे तो जो कि एक शिकायत लैके पहुंचे कि जितना बीते समय उन्होंने कुछ माड़ा विहार होया तो जिहदे करके अज वो दर्द दीआं ठोकरां खाण लई मजबूर ने गल करदे हां कि उन्होंने मुश्किलां ने। हाँ जी बापू जी सत श्री अकाल जी। सत श्री अकाल बेटा। हाँ जी बाबा जी यहो जहाँ की होया कि अज तुहानू जो प्रेस क्लब भी करनी पई जिस तरह कि एक फरियाद लैके जिस तरह बीते समय तुसीं दस्सिया कि काफ़ी मुश्किल आई हैं कि जिहदे करके वक्ख वक्ख तुसीं सरकारी नुमाइंदियां कोल भी गए तो तुहानू इंसाफ नहीं मिलिया। सानू जी किसी तो नहीं इंसाफ मिलिया तां थोड़े कोल आए हैं भी सानू इंसाफ मिले
ਸਾਡੀ ਕੋਈ ਸੁਣੇ, ਸਾਡੀ ਕੋਈ ਕਿਸੇ ਦੇ ਨਹੀਂ, ਕਿਸੇ ਮਹਿਕਮੇ ਨੇ ਨਹੀਂ ਸੁਣੀ, ਨਾ ਪੁਲਿਸ SSP ਸਾਹਿਬ ਨੇ, ਨਾ ਥਾਣੇ ਵਾਲਿਆਂ ਨੇ, ਅਤੇ ਦੋ ਤਿੰਨ ਸਾਡੇ 'ਤੇ ਕੇਸ ਚਲਾਏ ਪਏ ਹੈ, DC ਸਾਹਿਬ ਤਰੀਕ 'ਤੇ ਤਰੀਕ ਦੇਈ ਜਾਂਦਾ, ਉਹਨੂੰ ਅਸੀਂ ਕਹਿੰਦੇ ਸਾਡੇ ਖਿਲਾਫ਼ ਹੀ ਫੈਸਲਾ ਕਰਦੇ, ਸਾਨੂੰ ਸਾਡਾ ਖਹਿੜਾ ਤਾਂ ਸੁੱਟ ਜਾਏ, ਨਾ ਉਹ ਸਾਡੇ ਖਿਲਾਫ਼ ਕਰਦਾ, ਨਾ ਸਾਡੇ ਹੱਕ 'ਚ ਕਿਤੇ ਆਖਦਾ ਆਹ ਕੁਛ ਲਿਆਓ, ਕਿਤੇ ਆਖਦਾ ਆਹ ਕੁਛ ਲਿਆਓ, ਆਹ ਹੁਣ ਸਵੇਰੇ ਤਰੀਕ ਹੈ, ਵੇਖੋ ਉਸ 'ਤੇ ਕੀ ਕਹੂਗਾ ਕੀ ਨਹੀਂ, ਉਹਨੂੰ ਉਹਦੀ ਮਜਬੂਰੀ ਹੈ, ਉਹਨੂੰ ਪਤਾ ਨਹੀਂ ਕੀ ਕੁਛ ਕਿਸੇ ਤੋਂ ਕੀ ਕਹਾਇਆ ਜਾਂ ਕੀ ਨਹੀਂ ਕਹਾਇਆ, ਐਸੇ ਕਰਕੇ ਉਹ ਲਮਕਾਈ ਜਾਂਦਾ। ਨਹੀਂ ਤਾਂ ਸਾਡਾ ਪਹਿਲੇ ਦਿਨ ਜਦੋਂ ਆਖਿਆ ਮੇਰੇ ਸਾਹਮਣੇ ਕਿਹਾ DC ਸਾਹਿਬ ਨੇ ਵੀ ਜਿਵੇਂ ਇਹਦਾ ਇਹਦੀ ਜ਼ਮੀਨ ਕਿਉਂ ਨਹੀਂ ਛੱਡਦਾ, ਉਹਨੂੰ ਮੇਰੇ ਬਾਰੇ ਗਲਤ ਬੋਲ ਕੇ, ਅਤੇ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਮੈਂ ਛੱਡ ਦੂੰਗਾ, ਜੋ ਰੀਡਰ ਲਿਖਣ ਗਿਆ ਅਤੇ ਉੱਥੇ ਭੱਜ ਗਿਆ, DC ਕੌਣ ਹੁੰਦਾ, ਮੈਂ ਨਹੀਂ ਛੱਡਦਾ। ਔਰ ਇੱਕ ਗੱਲ ਹੋਰ ਤੁਸੀਂ ਦੱਸ ਰਹੇ ਕਿ ਜਿਸ ਤਰ੍ਹਾਂ ਜੋ ਸਰਕਾਰੀ ਨੁਮਾਇੰਦੇ ਜੋ ਤੁਸੀਂ ਆਪਣੀ ਸ਼ਿਕਾਇਤ ਲੈ ਕੇ ਜਾਂਦੇ, ਫਰਿਆਦ ਲੈ ਕੇ ਆਉਂਦੇ ਹੋ, ਅਤੇ ਤੁਹਾਨੂੰ ਉੱਥੇ ਵੀ ਜਸਟਿਸ ਨਹੀਂ ਮਿਲਦਾ, ਉੱਥੇ ਵੀ ਜਿਹੜੀਆਂ ਕਿ ਸਮੇਂ ਸਿਰ, ਕਿੰਨੇ ਕੁ ਪੁਰਾਣਾ ਇਹ ਮਾਮਲਾ ਹੈਗਾ ਕਿ ਜਿਹੜਾ ਅੱਜ ਤੁਸੀਂ ਚੰਡੀਗੜ੍ਹ ਪਹੁੰਚੇ? ਇਹ 2018 ਤੋਂ ਤਾਂ ਪੂਰਾ ਹੀ ਚੱਲਿਆ ਆਉਂਦਾ ਜੀ, ਹੈ ਤਾਂ ਪਹਿਲੇ ਇਹ ਤਾਂ 10-15 ਸਾਲ ਤੋਂ ਹੀ ਮੇਰੇ ਤਾਂ ਪਿੱਛੇ ਪਿਆ ਹੋਇਆ। ਹਾਂਜੀ ਹਾਂਜੀ, ਇਹ ਮੇਰੇ ਘਰਾਂ ਵਾਲੀ, ਮੇਰੀਆਂ ਬੇਟੀਆਂ, ਜਵਾਈ ਸਾਰੇ ਆਖਦੇ ਵੀ ਚੱਲ ਜਾਣ ਦੇ ਬਾਪੂ ਜੀ, ਤੂੰ ਕੀ ਕਰਨਾ ਹੈ? ਮੈਂ ਚੱਲ ਮੈਨੂੰ ਖਾਣ ਪੀਣ ਨੂੰ ਮਿਲੀ ਜਾਂਦਾ, ਜਿੰਨੇ ਨਾ ਖਾਣ ਪੀਣ ਨੂੰ ਮਿਲਦਾ ਤਾਂ ਮੈਂ ਜਵਾਰ ਵੇਚ ਦਿੰਦਾ, ਟਾਲ ਸਾਡੇ ਨਾਲ ਹੀ ਬਠਿੰਡੇ ਟਾਲ ਆ, ਉੱਥੇ ਆਪਦੇ ਕੱਖ ਪੱਠੇ ਵੇਚ ਕੇ ਪੈਸੇ ਲੈ ਆਉਂਦਾ, ਉਹ ਵੀ ਜੇ ਕਿਤੇ ਚੱਕਰ ਜਾਂਦਾ 3000 ਰੁਪਇਆ ਮੈਂ ਦੇ ਦੂੰਗਾ ਬਾਪੂ ਜੀ, ਉਹਨਾਂ ਨੇ ਉਹਦੇ ਗਊਸ਼ਾਲਾ 'ਚ ਸਿੱਟਿਆ, ਦੇਣਾ ਕਿਹਨੇ ਸੀ? ਇੱਕ ਹੋਰ ਗੱਲ ਦੱਸਿਓ ਕਿ ਜਿੱਦਾਂ ਤੁਸੀਂ ਦੱਸ ਰਹੇ ਵੀ ਤੁਹਾਡਾ ਇਕੱਲਾ ਬੇਟਾ, ਸਾਰੀ ਜਾਇਦਾਦ ਵੀ ਉਹਦੀ, ਫਿਰ ਉਹਨੂੰ ਲੜਾਈ ਕਾਹਦੀ ਹੈਗੀ ਆ? ਬਸ ਜੀ, ਲੜਾਈ ਹਕਾਰ ਦੀ, ਠੀਕ ਵੀ ਇਹ ਆਪਣਾ ਮੈਂ ਹੀ ਹੈ, ਜੋ ਕੁਛ ਹੈ ਇਹ ਤਾਂ ਹੈ ਨਹੀਂ, ਮੈਨੂੰ ਆਖਦਾ ਤੈਨੂੰ ਕੋਈ ਜਾਣਦਾ ਹੀ ਨਹੀਂ, ਮੈਂ ਜਦ ਤੁਸੀਂ ਭਾਈ ਮੇਰੇ ਬੱਚੇ ਹੈਗੇ ਤੁਹਾਨੂੰ ਜਾਣਦਾ, ਮੈਂ ਵੀ ਇਹਨੂੰ ਵੀ ਜਾਣਦਾ, ਤੁਹਾਡੇ ਕਰਕੇ ਮੈਨੂੰ ਜਾਣਦਾ, ਮੈਂ ਤਾਂ ਖੇਤੋਂ ਕਰੇ ਕਰੋਂ ਖੇਤ ਸੁੱਚਾ ਸੁਣ, ਮੈਂ ਤੂੰ ਤੋਲਦਾ ਫਿਰੇ ਇੱਥੇ ਧਰਮਸ਼ਾਲਾ 'ਚ, ਅਤੇ ਮੈਂ ਖੇਤ ਪਾਣੀ ਲਾਈ ਜਾਵਾਂ, ਸਾਰੇ ਮੈਨੂੰ ਆਖਣ ਭਾਈ ਤੇਰਾ ਮੁੰਡਾ ਸੁੱਚਾ ਸੁਣ ਤੋਲੀ ਜਾਂਦਾ, ਅਤੇ ਤੂੰ ਇੱਥੇ ਪਾਣੀ ਲਾਈ ਜਾਂਦਾ, ਮੈਂ ਆਖਦਾ ਭਾਈ ਮੇਰਾ ਪਾਣੀ ਲਾਉਣ ਦਾ ਕੰਮ ਹੈ, ਉਹਦਾ ਤੋਲਾ ਤਲਾਈ ਦਾ ਕੰਮ ਹੈ, ਉਹ ਭਾਈ ਐਂ ਕਰਦਾ ਫਿਰਦਾ, ਮੈਂ ਤਾਂ ਕੋਈ ਫੀਲ ਨਹੀਂ ਕਰਦਾ ਸੀ ਵੀ ਐਂ ਕਿਉਂ ਕਰਦਾ, ਅਤੇ ਨਾ ਹੀ ਮੇਰੀ ਮੰਨਦਾ ਸੀ, ਮੈਂ ਤੁਹਾਡੇ ਕੋਲ ਝੂਠ ਮਾਰਾਂ, ਪਹਿਲਾਂ ਉੱਥੇ DAV ਕਾਲਜ 'ਚ ਲੜਿਆ ਹੁੰਦਾ ਸੀ, ਉੱਥੋਂ ਮੈਂ ਮਹਿੰਦਰ ਸਰਾਂ ਦੇ ਮੁੰਡੇ ਨਾਲ ਅਤੇ ਤੇਜਾ ਸਿੰਘ ਦੇ ਮੁੰਡੇ ਨਾਲ ਪੋਤਾ ਸੀ, ਕਹਿੰਦੇ ਮੁੰਡਾ ਸੀ ਉਹਦਾ, ਉਹਦੇ ਨਾਲ ਲੜ ਪਿਆ, ਉਹਦਾ ਮੈਂ ਉਹਨਾਂ ਤੋਂ ਮਿੰਨਤ ਬਹਾਦਰ ਕਰਕੇ, ਮੈਂ ਭਾਈ ਦਾਵਾ ਦੂਵਾ ਨਾ ਕਰੋ, ਚਲੋ ਇਸ ਤੋਂ ਬਾਅਦ ਮੈਂ ਤਾਂ ਮੁੰਡਾ ਹਟਾ ਲੈਣਾ ਆਪਦਾ, DAV 'ਚ ਹਟਾ ਲਿਆ ਮੈਂ ਇਹਨੂੰ, ਉੱਥੇ ਮੁੜ ਕੇ ਜਾ ਮੈਂ ਵੀ ਖੇਤੀ ਕਰ, ਖੇਤੀ ਚੰਗੀ ਭਰੀ ਕਰਦਾ ਕਰਦਾ ਫਿਰ ਇਹ ਦਰਾਰ SS ਆ ਬੜਿਆ। ਅਤੇ ਜਿਸ ਤਰ੍ਹਾਂ ਹੁਣ ਦੱਸ ਰਹੇ ਕਿ BJP ਤੋਂ ਉਹਨਾਂ ਦਾ ਅਹੁਦਾ ਹੈਗਾ, ਕੀ ਅਹੁਦਾ ਹੈਗਾ ਉਹਨਾਂ ਦਾ BJP ਵਿੱਚ? ਆਹ ਦਿੰਦੇ ਕਿ ਜਨਰਲ ਸੈਕਟਰੀ ਹੈ ਜੀ, ਕਿ ਫਰੀਦਕੋਟ ਦਾ ਕਿ ਪੰਜਾਬ ਦਾ, ਐਂ ਤਾਂ ਆਪਾਂ ਨੂੰ ਪਤਾ ਨਹੀਂ, ਨਾ ਹੀ ਮੈਂ ਕਦੇ ਪੁੱਛਿਆ, ਨਾ ਹੀ ਮੈਂ ਕਿਸੇ ਕੋਲ ਇਹੋ ਜਿਹੀ ਘੱਟਵੀਂ ਵੱਧਵੀਂ ਗੱਲ ਕਰਾਂ, ਨਾ ਮੈਂ ਕਦੇ ਇਹਨਾਂ RSS ਕੋਲ ਗਿਆ, ਨਾ ਮੈਂ ਅਸ਼ਮਨੀ ਨੂੰ ਹੁਣ ਮਿਲਿਆ ਜ਼ਰੂਰ, ਜਦੋਂ ਤਾਂ ਮੈਂ ਅਸ਼ਮਨੀ ਸਾਹਿਬ ਇੱਥੇ ਚੰਡੀਗੜ੍ਹ ਹੀ ਮਿਲੇ ਸਾਨੂੰ, ਵੀ ਸਾਨੂੰ ਤੰਗ ਕਰਦਾ ਹੈ ਅਤੇ ਤੁਸੀਂ ਕੁਛ ਕਹੋ ਉਹਨੂੰ, ਮੇਰਾ ਹੱਕ ਮੈਨੂੰ ਦਵਾ ਦਿਓ, ਉਹਦਾ ਉਹਨੂੰ ਦਵਾ ਦਿਓ, ਤੁਸੀਂ ਪਤਵੰਤੇ ਬੰਦੇ ਹੋ, ਮੈਨੂੰ ਕਿਉਂ ਠਿੱਠ ਕਰਦਾ? ਉਹ ਕਹਿੰਦਾ ਹੱਥ ਬੰਨ ਕੇ ਖੜ ਗਿਆ, ਤਾਂ ਬਾਬਾ ਸਾਥ ਤਾਂ ਵਾਧੂ ਆ ਇਹ, ਅਸੀਂ ਨਹੀਂ ਕੁਛ ਕਰ ਸਕਦੇ, ਉੱਪਰ ਬੈਠਾ ਬੰਦਾ, ਉਹਨੂੰ ਕਹੋ ਤੁਸੀਂ। ਇੱਕ ਹੋਰ ਗੱਲ ਕਹਿਣਾ ਚਾਹੁੰਦੇ ਕਿ ਇੱਕ ਤੁਸੀਂ ਵੀਡੀਓ ਵੀ ਦਿਖਾ ਰਹੇ ਹੋ ਜੋ ਅਸੀਂ ਸਕਰੀਨ 'ਤੇ ਵੀ ਨਾਲ ਚਲਾ ਰਹੇ ਹਾਂ, ਕਿ ਜਿਹ 'ਚ ਕਾਫੀ ਗੁੱਸੇ 'ਚ ਜੋ ਕਿ ਤੁਹਾਡਾ ਬੇਟਾ ਗੱਲਬਾਤ ਕਰ ਰਿਹਾ, ਕੀ ਇਹੋ ਜਿਹਾ ਗੱਲ ਹੋਇਆ ਕਿ ਉਹਨਾਂ ਨੂੰ ਇੰਨੇ ਗੁੱਸੇ ਵਿੱਚ ਗੱਲਬਾਤ ਕਰ ਰਹੇ ਆ? ਅਤੇ ਇਹ ਗੁੱਸੇ 'ਚ ਤਾਂ ਜੀ ਇਹ ਮੈਂ ਸਰੋਂ ਵੇਚਣ ਗਿਆ, ਮੈਨੂੰ ਆਹਦਾ ਮੈਂ ਜੇ ਤੂੰ ਮੈਨੂੰ ਬੇਦਖਲੀ ਨਹੀਂ ਤੜਾਉਂਦਾ ਅਤੇ ਮੇਰਾ ਕੁਛ ਕਰਦਾ ਨਹੀਂ ਤਾਂ ਮੈਂ ਤੇਰੇ ਦੋਹਤੇ ਨੂੰ ਅਤੇ ਤੇਰੀ ਕੁੜੀ ਨੂੰ ਮਾਰਦਾ। ਠੀਕ, ਉਹ ਮੈਂ ਆਖਿਆ ਮਾਰ ਦੇ, ਉਹ ਤਾਂ ਉੱਧਰ ਨੂੰ ਬਚ ਗਏ ਅਤੇ ਮੈਂ ਮੇਰਾ ਪਿਸ਼ਾਬ ਨਿਕਲ ਗਿਆ, ਮੈਂ ਜੇ ਘਰੇ ਹੁੰਦੇ ਤਾਂ ਮਾਰ ਦਿੰਦਾ, ਇਹਨਾਂ ਇਹ ਮੈਨੂੰ ਪਹਿਲਾਂ ਹੀ ਤੋਰਤੇ ਸੀ, ਮੈਂ ਤੁਸੀਂ ਵਗ ਜਾਓ ਭਾਈ। ਮੈਂ SSP ਦੇ ਗਿਆ, SSP ਨੇ ਮਾਰ ਕਰਤਾ DSP ਨੂੰ, DSP ਦਾ ਨੇ ਚੰਗਾ ਮੇਰੀ ਉਹ ਰੀਡਰ ਨੇ ਗੱਲ ਸੁਣੀ, DSP ਆਪ ਤਾਂ ਹੈ ਨਹੀਂ ਸੀਗਾ, ਅਤੇ ਦੂ ਆਪਣਾ ਫਿਰ ਉਹ ਸਾਰੇ ਮੈਂ ਮਹਿਕਮਿਆਂ ਦੇ ਜਿਹੜੇ ਦੂਜੇ ਸੀਗੇ ਬੈਠੇ ਉੱਥੇ, ਮੈਂ ਉਹਨਾਂ ਨੂੰ ਕਿਹਾ ਮੈਂ ਜਨਾਬ ਇਹ ਸਾਨੂੰ ਪਿਓ ਧੀ ਨੂੰ ਮਾਰੂਗਾ, ਅਤੇ ਸਾਡਾ ਜੇ ਕੋਈ ਮੈਨੂੰ ਸਾਨੂੰ ਮਾਰਤਾ ਜਾਂ ਐਕਸੀਡੈਂਟ ਹੋ ਗਿਆ ਤਾਂ ਜ਼ਿੰਮੇਵਾਰ ਇਹ ਹੈ, ਹੋਰ ਸਾਡੀ ਕਿਸੇ ਨਾਲ ਲਾਗਬਾਜ਼ੀ ਨਹੀਂ, ਨਾ ਕੋਈ ਸਾਨੂੰ ਮਾਰੇ ਅਤੇ ਨਾ ਅਸੀਂ ਕਿਸੇ ਦੇ ਨਾਲ ਲੜਦੇ ਹਾਂ, ਮਾਰੂ ਤਾਂ ਸਾਨੂੰ ਇਹ ਮਾਰੂਗਾ। ਅਤੇ ਦੂਜੇ ਦਿਨ ਜੇ ਮੈਂ ਗਿਆ ਉਹੀ ਰੀਡਰ ਮੈਨੂੰ ਆਹਦਾ ਬਾਬਾ ਤੁਹਾਡੀ ਜ਼ਮਾਨਤਾਂ ਕਰੂੰਗਾ ਮੈਂ। ਠੀਕ, ਮੈਂ ਹੁਣ ਦੱਸੋ ਜ਼ਮਾਨਤ ਵਾਲਾ ਹੈਗਾ ਜਾਂ ਮੈਂ ਕੋਈ ਪੈਸਾ ਧੇਲਾ ਰੱਖਣ ਵਾਲਾ ਹੈਗਾ? ਕਿੰਨੀ ਕੁ ਜ਼ਮੀਨ ਤੁਹਾਡੀ ਹੈਗੀ ਜਿਹਦਾ ਤੁਹਾਡਾ ਝਗੜਾ ਚੱਲ ਰਿਹਾ ਜੀ? ਜ਼ਮੀਨ ਤਾਂ ਜੀ 32 ਕਿੱਲੇ ਤਾਂ ਮੈਂ ਦੇਈ ਬੈਠਾ। ਹਾਂਜੀ, ਅਤੇ 19-32 ਤਕਰੀਬਨ 32 ਕਿੱਲੇ 19 ਮੇਰੇ ਕੋਲ ਵੀ ਹੈਗੇ, ਉਹ ਵੀ ਯਾਰ ਮੈਨੂੰ ਹੀ ਦੇ ਦੇ, ਤੂੰ ਕੀ ਕਰਨੀ ਹੈ?
एक करोड़ 36 लाख रुपया खाई बैठा, 85 लाख 55 लाख रुपया हम जमीन बेच के भरया। ठीक है, तो वो भी आता भी तू अपना जेड़े पैसे बचते वह भी मैंने दे दे, तू बाय क्यों करती जमीन बाय करे बिना हम मैं लेंदा कि हम मेरे को आमदन तो है नहीं कोई। इतने एक अं होर गल करना चाहते हैं कि जिस तरह कोई ना कोई गरीबी रेखा जो लोग रहेंगे कि ना कि उन्होंने भी मुश्किल है कि उन्होंने को जायदाद नहीं हैगी। इतने बजुर्गों को जितना जायदाद भी हैगी तो वह भी उन्होंने वास्ते एक मुसीबत का कारण बन गई है कि उस जायदाद ही एक लड़ाई का कारण बन गई है। तो साढ़े ना बजुर्गों के भैन जो बेटी भी नाल जुड़ चुके हैं उन्होंने भी गलबात करते हैं कि जे हालात ब होए कि जी कि जायदाद ही साढ़े वास्ते एक मुसीबत का कारण हो गई। हाँ जी भैन जी, सत श्री अकाल जी। सत श्री अकाल जी। गल यह है कि लालच हो गया, लालची है मैनू कहंदे भी तू लालची है, तू पापा जी नू लै जानी है, तू एप्लीकेशन साढ़े ते दवानी है, तू ऐं करदी है, तू ऐं करदी है, तू साढ़े पैसे खा गई, तू साड़ी जमीन खा गई, जड़ा कुछ तू देखे वीडियो च की कुछ बोली जांदा है, तू सारे रिश्तेदारां नू फसाता, रिश्तेदारां नू फसाया नहीं, रिश्तेदार कहंदे ने भी तुसीं वढ के मरो, असीं की लैणा सुड़ तों, कोई नहीं किसी नू पुछदा जी। हाँ इहदी तरफ जरूर आ जांदे भी हाँ जां इह मार दूगा जो मार दूगा आ कुछ हो ही जाता बस। उत्ते हूँ जिस तरह कि चलते हुए आप एक होर गल करना चाहते हैं कि जिस तरह हूँ जो अज्ज के हालात बने तुम अज एक फरियाद लैके आए हो, तो जिस तरह कि हूँ अगों जस्टिस की चाहते हो? असं चाहते हैं भी बस जो इन्हों का हक है इन्हों का घर बार इन्होंने मिल जाए। ठीक है जी। असं तो यह भी नहीं, मैं तो असं पापा जी ने अज तक नहीं कहा भी यह मेरी सामदा नहीं जो मैं संभालदा नहीं जो यह नहीं, क्या मेरा ही छड़ दे बहुत आ। ठीक है, जोड़ा मेरा मेरा को मेरा रहन दो, ਤੁਸੀਂ ਨਹੀਂ ਮੇਰਾ ਕਰਨਾ ਨਾ ਕਰੋ, ਮੈਂ ਤਾਂ ਕਹਿੰਦਾ ਵੀ ਨਹੀਂ ਮੇਰਾ ਨਹੀਂ ਕਰਦਾ ਨਾ ਕਰੋ, ਵੀ ਮੇਰਾ ਤਾਂ ਮੈਨੂੰ ਦਿਓ ਨਾ, ਮੇਰੇ 'ਤੇ ਕਿਉਂ ਤੁਸੀਂ ਉਹ ਕਰਦੇ? ਮੇਰੇ ਇਹਦੇ ਕੋਲ ਕੋਈ ਰੈਂਟਲ ਇਨਕਮ ਨਹੀਂ, ਕੋਈ ਇਹਨਾਂ ਦੀ ਕੋਈ ਪੈਨਸ਼ਨ ਨਹੀਂ, ਇਹਨਾਂ ਦੀ ਪੈਨਸ਼ਨ ਲੱਗ ਹੀ ਨਹੀਂ ਸਕਦੀ, ਸਰਕਾਰ ਉਦੋਂ ਤਾਂ ਰਿਕਾਰਡ ਦੇਖ ਲੈਂਦੀ ਹੈ ਵੀ ਭਾਈ ਤੇਰੀ ਪੈਨਸ਼ਨ ਨਹੀਂ ਲੱਗਦੀ। ਹਾਂ ਤੇ ਤੁਹਾਨੂੰ ਕਾਹਦੀ ਪੈਨਸ਼ਨ, ਤੁਹਾਨੂੰ ਕਾਹਦੀ ਰਿਲੀਫ, ਅਤੇ ਹੁਣ ਇਹ ਦੱਸੋ ਕਿੱਥੇ ਜਾਣ? ਔਰ ਇਸ ਵਾਸਤੇ ਅਸੀਂ ਵੀ ਇੱਕ ਦੁਆ ਕਰਦੇ ਹਾਂ ਔਰ ਕਿ ਪਰਮਾਤਮਾ ਇਹਨਾਂ ਦੇ ਜੋ ਕਿ ਬੰਦ ਹੱਕ ਇਹਨਾਂ ਨੂੰ ਮਿਲੇ ਔਰ ਨਾਲ ਹੀ ਸਰਕਾਰੀ ਨੂੰ ਮਹਿੰਦੇ ਔਰ ਸੁਖਪਾਲ ਜੀ ਅੱਗੇ ਵੀ ਇੱਕ ਬੇਨਤੀ ਕਰਦੇ ਹਾਂ ਕਿ ਜੋ ਤੁਹਾਡੇ ਪਿਤਾ ਜੀ ਹੈ ਤੁਹਾਡੀ ਜਾਇਦਾਦ ਤੁਹਾਡੀ ਜਿਸ ਤਰ੍ਹਾਂ ਕਿ ਭੈਣ ਜੀ ਹੁਣੀ ਵੀ ਦੱਸ ਰਹੇ ਨੇ, ਬਾਪੂ ਜੀ ਵੀ ਦੱਸ ਰਹੇ ਨੇ, ਅਤੇ ਤੁਸੀਂ ਇਹਨਾਂ ਦੀ ਸਾਂਭ ਸੰਭਾਲ ਕਰੋ, ਆਪਣਾ ਪਰਿਵਾਰ ਜਿਹੜਾ ਕਿ ਉਹਨਾਂ ਦੀ ਸਾਂਭ ਸੰਭਾਲ ਹੋਵੇ ਤਾਂ ਜੋ ਇਹਨਾਂ ਨੂੰ ਜੋ ਦਰ ਦਰ ਦੀਆਂ ਠੋਕਰਾਂ ਨਾ ਖਾਣੀਆਂ ਪੈਣ। ਧੰਨਵਾਦ ਜੀ।